चलता हो वो जो कुत्ता होगा वो पिंजरे वाला कुत्ता होगा नहीं, ये मैं घर से उठा के लाया पिंजरे वाला। इधर देख ये तू आया कहेगा ना ओए जवाक ਨੂੰ ਛੋਟੂ ਹੋ ਰਿਹਾ ਇੱਥੋਂ ਮੁੱਦ ਕਰਨਾ ਫਿਰ ਪਹਿਲਾਂ ਪੁੱਛੇ ਤੂੰ ਮਾਰੂਗਾ ਵੀ ਮੰਤਰ ਕਹਿੰਦਾ ਇੱਥੇ ਮੁੱਦਾ ਕਿ ਨਾ ਮੁੱਦਾ ਮੰਤਰ ਕਹਿੰਦਾ ਵਾ ਰਹਿਣ ਦੇ ਕੋਲਾ ਹੈਗਾ ਉਹਦੇ ਵਿੱਚ ਬਈ YouTube ਤੇ ਆਊਗੀ। ਹਾਂਜੀ ਵੀਰੇ ਕਿਹੜਾ ਤੁਸੀਂ ਸਰਚ ਕਰ ਲੈਣਾ ਲੁਧਿਆਣਾ ਡੌਗ ਸ਼ੋ ਪੈਟ ਮਾਰਕੀਟ। ਇਹ ਲੈ ਵੀਰੇ ਤੁਹਾਡੀ ਇਹਦੀ ਵੀ ਕਰਦੇ ਦੱਸੇ ਕੋਈ ਸੁਣ ਵਾਸਤੇ ਇਹ ਲੱਗ ਲਵਾਨ ਨਹੀਂ ਹੁੰਦਾ ਹੀ ਪੈਰ ਤੇ ਬੈਠਾ ਮੈਂ ਕੁਰਸੀ ਤੇ ਰੂਣਾ ਲਾ ਰੇ ਫੋਟੋ ਖੱਚੀ ਯਾਰ ਇੱਕ ਲਾ ਵੇ ਹਾਂ ਗੁਰੂ ਕੀ ਮਿਲੇਗੀ ਵੇਚਣ ਵਾਸਤੇ ਲਈ ਵੇਚਣ ਵਾਸਤੇ ਲਈ ਆਪਾਂ ਇਹਨਾਂ ਨਹੀਂ ਤਾਂ ਵੇਚਣ ਵਾਸਤੇ ਲਈ ਅੱਛਾ ਕਿਹੜਾ ਪਿੰਡ ਆਪਣਾ ਲੈਰੋ ਚੱਪ ਕਰਕੇ ਨੰਬੜਾ ਅੱਛਾ ਅੱਛਾ ਕੱਲ ਆਪਣੀ ਗੱਲ ਹੋਈ ਸੀ ਰਾਤ लगे थी भरावा बच्चा सेल हो गया फिर गल खत्म ये सेल हो गया तू दोबारा मैंने कहना बचाना हूँ मैं कस्टमर कहता मैं यार सेल हो गया फिर कहना है बच्चा फिर जो है हूँ दस मैं कस्टमर अगले में 10,000 पुराने ਕਿਹੜੇ ਕਿਹੜੇ ਕਲਰ ਚ YouTube ਚੈਨਲ ਸੁਰਿੰਦਰ ਹੈ ਨਾ। ਹਾਂਜੀ ਹਾਂਜੀ ਵਧੀਆ ਨਹੀਂ ਮੈਂ ਦੇਖਦਾ ਹੁੰਦਾ ਤਾਂ ਵੀਡੀਓ ਤਾਂ ਹੀ ਮੈਂ ਕਿਹਾ ਬਣਾ ਲਵਾਂਗੇ ਪਾਣੀ ਵਾਲਾ ਦੇਖਣਾ ਹੈ
ਕਰ ਦੂੰਗਾ ਆ ਕੇ ਹਾਂਜੀ ਹਾਂਜੀ ਬੋਲੋ ਜੀ। मगर ये बच्चे वो भी नहीं है तो किसने लिए हैं तुम्हें? हाँ क्या सेल हो गया पहली वीडियो डिलीट कर देना बाहर ले ठीक है। भैया जी के पास ये सभी कॉपी यही है पास ब्रांड्स है अलग अलग है। हाँ जी ठीक है भाई ऑर्गेनिक ठीक है भाई जी। हाँ अच्छा जी आगे रखना नहीं यार नहीं भी लगे अंडे। अच्छा बच्चे कितने आते हैं? आ जोड़ा है आज जो कम कर बांटी नीचे एक पहाड़ दो नाल ही आ पहाड़ मैं बाहर से ओ यार फिर गल भी किड्डी कर 5-10 हो जाने लगा कि बड़ा भाई रखना बिजनेस है। हां जी भाजी ਉਹ ਇਹਦੇ ਥੱਲੇ ਲਿਆ ਕੇ ਧਾਰੇ ਯਾਰ ਪਰ ਇੱਕ ਮਿੰਟ ਦਾ ਫੇਰ ਕਰਾ ਦਾਂ ਮਾੜੇ ਪੂਰੇ ਵੇਚਣਾ 8.5 ਕਾਦੇ ਵਾਲਾ ਬਣਾਈ ਜਾਂਦਾ ਸਾਨੂੰ ਵੀ ਦੱਸ ਦਿਓ ਵੀਰੇ YouTube ਤੇ ਪਾਉਂਗੇ ਲੈ ਪਾਓ ਵੀਰੇ ਤੇ ਗੱਲਬਾਤ ਵੀ ਕਰਾਓ ਨਾ। ਕਿਹੜੇ ਬਾਈ ਜੀ ਕਾਰਡ ਹੈਗਾ ਤੁਹਾਡਾ? ਨਹੀਂ ਕਾਰਡ ਨਹੀਂ ਆਈ ਬਸ ਅਸੀਂ ਤਾਂ ਮੂੰਹ ਤੇ ਹੀ ਆ ਜਾਂਦੇ ਹੁੰਦੇ। ਦੱਸ ਦਿਓ ਭਾਈ ਕਿਹੜੀ ਜਗ੍ਹਾ ਤੋਂ? ਸਿੱਲੋ ਦੇ ਭਾਈ ਦੇ ਫੋਟੋ ਠੀਕ ਹੈ ਭਾਜੀ ਫੋਨ ਨੰਬਰ ਦੱਸ ਦਿਓ। 9876392408 ਜੀ। ਤੇ ਤੁਸੀਂ ਕਿਹੜੀ ਕਿਹੜੀ ਬਰੀਡ ਸੇਲ ਕਰਦੇ ਹੋ? ਸਾਡੇ ਕੋਲ ਜੀ ਜਰਮਨ ਸ਼ੈਫਰਡ ਅੱਛਾ ਲੈਬਰਾ ਜੀ ਅਮਰੀਕਨ ਬੁਲੀ ਸਾਰੀ ਬਰੀਡ ਆਪਣੇ ਕੋਲ ਹੁੰਦੀ ਹੈ ਜੀ। तो ये लुधियाने कैनल लग रहा है कैनल तो इन्होंने लुधियाने कैनल है जी देखो ये और लेके भी आए हैं सारे। तो अगर कोई डॉग चाहिए तो इनको आप कांटेक्ट कर सकते हो फ़ोन कर सकते हो आपका नंबर इनके पास 9876392408 ठीक है भाई थैंक यू भेज दे पापा ने फोटो भेज दी चलो भाई संगीत ਇਹਦਾ 8000 ਰੁਪਿਆ ਇਹਦਾ 7000 ਰੁਪਿਆ ਇਹਦਾ 9000 ਤੋਂ ਸ਼ੁਰੂ ਆ ਵੀਰੇ 6000 8000 10000 ਆ 4 ਵਾਲੀਆਂ ਪਈਆਂ ਨੇ ਵਾਈਟ ਨਹੀਂ ਪਿਆ ਆਪਣੇ ਕੋਲ ਵੀਰੇ ਪਿਓਰ ਵਾਈਟ ਦੇ ਨਹੀਂ ਦੇ ਤਾਂ ਆ ਸੱਟਾਂ ਦਾ ਇਹਦਾ ਕੁੱਤੇ ਦੇ ਬੱਚੇ ਜੀ ਨਹੀਂ ਬਾ ਸਾਰੇ ਕਹਿੰਦੇ ਇਹਨੂੰ ਕਹਿੰਦੇ ਹੈ ਹੀ ਜੀ ਉਹਨਾਂ ਨੂੰ ਕਹਿੰਦੇ ਆਪਣੇ ਕੋਲ ਉਹਨਾਂ ਨੇ ਬਣਾ ਲਈ ਹਾਂ ਉਹਨਾਂ ਦਾ ਬੱਚਾ ਜੋੜੇ ਤੇ ਬਣਾ ਠੀਕ ਹੈ ਬਣੇ ਨਾ ਗੱਲ
ਮਹੀਨੇ ਵੀਰੇ 6000 ਰੁਪਏ ਟੈਗ ਲਾ ਕੇ ਦੇਖ ਬੱਚੇ ਨੂੰ ਬੰਨੀ ਕੀ ਪੌਂਕੇ ਹੈ ਦਰਸ਼ਨ ਟੱਪ ਕੇ ਮੈਂ ਹੱਥੀ ਮਰ ਗਈ। ਅੱਛਾ ਅੱਛਾ ਦੂਜਾ ਨਾਰਮਲ ਲੈਣ ਵਾਲੀ ਗੱਲ ਇਹਨਾਂ ਦਾ 16000 ਆ ਮੇਲ ਆ ਸੈਮ ਸਿਰੇ ਹੋ ਜਰਾ ਹੈਲੋ ਸਾਗਰਤਾ ਬਾ ਵਜੇ ਕਿਵੇਂ ਤਾਂ ਉਹ ਵੀ ਦੇਣੇ ਗੱਲ ਤੇਰੀ ਖਾਣਾ ਕੁਛ ਨਹੀਂ ਕੀ ਦੇਣੀ ਆ ਲੈਣੀ ਨਹੀਂ ਪਿੰਜਰੇ ਵਾਲੇ ਵੀਰੇ ਤੁਸੀਂ ਆਪ ਖਾਣੇ ਮੈਂ 4.5 ਗਿਣ ਕਿੰਨੀਆਂ ਗਿਣ ਲਾ ਫਿਰ ਛੋਟੀ ਹਾਈਟ ਵਾਲੀ ਸਾਰੇ ਮੇਲ ਸਾਰਾ ਕੱਟੇ ਫੋਟੋ ਉਹ ਖਾਣਾ ਪਾਇਆ ਨਾ ਮੇਰੇ ਨੂੰ